ਕੱਲ੍ਹ ਬੜੇ ਵੀਰ ਭਰਾਵਾਂ ਨੇ ਮੈਨੂੰ WhatsApp 'ਤੇ ਵੀਡੀਓ ਸੈਂਡ ਕੀਤੀਆਂ ਜਿਨ੍ਹਾਂ ਦੇ ਵੀ ਜਾਨਵਰ ਮਰੇ ਆ। ਬਾਕੀ ਯਾਰ ਜਿੰਨੇ ਵੀ ਬਚੇ ਆ ਭਰਾ ਮੇਰੇ ਧਿਆਨ ਰੱਖੋ ਸਾਰੇ ਜਣੇ। ਜਿੱਥੇ ਵੀ ਆਪਣੇ ਜਾਨਵਰ ਛੱਡਦੇ ਨਾ ਖੁੱਲ੍ਹੇ ਉੱਥੇ ਪਾਣੀ ਛਿੜਕਦੇ ਰਿਹਾ ਕਰੋ 2-3 ਘੰਟੇ ਬਾਅਦ। ਠੰਡਾ ਪਾਣੀ, ਬਿਲਕੁਲ ਠੰਡਾ ਮੋਟਰ ਵਾਲਾ, ਅਤੇ ਵਧੀਆ ਠੰਡੇ ਵਧੀਆ ਰਹਿੰਦੇ ਆ। ਮਤਲਬ ਆਹ ਵੇਖ ਲਓ ਮੈਂ ਸਾਰੇ ਪਾਸੇ ਪਾਣੀ ਆਪਣੇ ਦੇ ਮੋਟਰ ਆ ਅਤੇ ਸਾਰੇ ਪਾਸੇ ਪਾਣੀ ਛਿੜਕਦਾ ਆ। ਮਤਲਬ ਇਹਨਾਂ ਦੇ ਪੈਰ ਪੂਰ ਪਾਣੀ 'ਚ ਰਹਿੰਦੇ ਅਤੇ ਠੰਡੇ ਰਹਿੰਦੇ ਜਾਨਵਰ। ਬਾਕੀ ਆ ਰੂੜੀ ਰਾੜੀ 'ਤੇ ਰੱਖਿਆ ਕਰੋ ਇਹਨਾਂ ਨੂੰ, ਇਹਦੇ ਵਿੱਚੋਂ ਹੀ ਇਹ ਗੋਹੇ ਗਾਏ 'ਚੋਂ ਹੀ ਕੀੜੇ ਕੂੜੇ ਚੁੱਕਦੇ ਆ। ਪ੍ਰੋਟੀਨ ਅਸਲੀ ਇਹਨਾਂ ਦਾ ਇੱਥੋਂ ਹੀ ਮਿਲਦਾ। ਬਾਕੀ ਪੋਲਟਰੀ ਦੀਆਂ ਹੋਰ ਵੀਡੀਓ ਵੇਖਣ ਨੂੰ ਆਪਣੇ ਪੇਜ ਨੂੰ ਕਰ ਲਓ ਫੋਲੋ।